आज बेग साहब के स्टार्ट पे हैं हम, और यहाँ पर उनका एक बहुत ही सोहना तोड़ा टिम्बो टिम्बो नाल अज आप वीडियो इंशाल्लाह बनावेंगे, तो विखाने टिम्बो तो टिम्बो का बच्चा भी विखावे, जरा कि इनका बच्चा छोटा जहा बच्चा भी तुम्हें विखाने टिम्बो का। तो घोड़ा टिम्बो छोटा जहा नहीं है, वो टिम्बो गल भी पै जाता है, यानी कि यह है कि उन्हें हथ उत नहीं लगा। तो मंजूर का फोन आ गया जी, मेरा सब्सक्राइबर है जी। यस जी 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 सर जी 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 सर अच्छा जी, मैं सर जाना। हाँ जी लो जनाब, वो पहले जेडे ना चौज साहब का फोन आ गया सी, तो फिर आप वीडियो शुरू करने जी। तो लाइक और शेयर जरूर कीजिएगा, और नए हमारे जो चैनल पे आए हुए हैं भाई देख रहे हैं और खाली वीडियो देख रहे हैं और मुझे सब्सक्राइब नहीं कर रहे, तो यार मर्जी है, सब्सक्राइब भी करो। बिठा मुठा ना सटे जी, सब्सक्राइब भी करो जनाब, तो जरा है ना ताकि बाबे का भी चैनल जरा ना अगे जाए। तो चलो टिम्बो तुम्हें विखाने, टिम्बो की बना है नेड़े में कौन ही जाना, क्योंकि सीखपाल भी हो जाता तो वो मस्ती भी करता, उनकी मैंने शक्ल तो डर लगता फिर। तो चलो जी जरा विखाने तुम्हें टिम्बो। लो जी आ गया टिम्बो, टिम्बो को टिम्बो लो जी, ए टिम्बो जे ते टिम्बो आए पिछे पिछे पिछे। लो जी ए टिम्बो है जे, ते टिम्बो चक मैनू वढ़दा पिया जे, ते टिम्बो बहुत कौड़ा जे। बस ठीक है, मैं भाई तैनू कुछ भी नहीं कहता, आराम ना खलो, बाबे गड़मस्तियां ना कर, मैं जवान हूं जब तो मेरे में तेन दसदा। लो जी ए जे टिम्बो है, वेखो वेखो माशाला खलोवो, ये किसी माड़वाड़ी तो घट दसो, माड़वाड़ी इन अगे की शह, क्या बात है, माशाला खूबसूरत टिम्बो जनाब। अस्सलाम वालेकुम, लो जी टिम्बो, टिम्बो तो अगों मैं तुम्हें विखा ना, उगर मैं इंटी बन बनाव लो जी, माशाल्लाह बहुत ही खूबसूरत घोड़ा है जी। तो पैर वेखो माशाल्लाह, तीन जड़े है ना प्योर वाइट धोते हुए पैर, क्या बात है, माशाल्लाह जी बहुत खूबसूरत चीज़ा ने बेग साहब को। माशाल्लाह ये घोड़े तुसी घट ही वेखे होने, यूट्यूब तो घोड़े नाल भरी पई है, पर माशाल्लाह ये घोड़े बहुत घट ने, बहुत आला चीज़ है जी घोड़ा, तुसी वेखो माशाल्लाह। लो जी इहदा नाम जे टिम्बो, लो जी टिम्बो तुसी वेखो, इहदा बस नहीं चलदा, नहीं तो कंध भी पार कर जावे कि नहीं। लो जी इहदा जिहड़ा बच्चा है वह हुण तुहानूं इसे वीडियो दे विच इंशाल्लाह विखावांगा, ये तुसी टिम्बो वेख लिया जे। लो जी ए वेखो हुण टिम्बो वेखो, आराम नाल, अच्छा ज़्यादा शोखी करने की कोशिश ना कर, मेरे नाल परदेसियां नाल प्यार करीदा बाबा जी, इन्हें तो पता भी नहीं लगता भाई, वांस वूस इन्हें अगर कुछ भी नहीं है, ये आप आई तो आ जाए तो ये उरा टप के आ जाना इन्हें। लो जी टिम्बो, तो टिम्बो तो मैं उंज चालू हो गया जो हम तुम होर कौड़ा विखाना। लो जी कैसा लगे जो तुम टिम्बो, लो जी इहदा नाम जे टिम्बो, तो इहदा एक बच्चा है छोटा, तो वह बच्चा भी तुहानूं विखाने आ। इस दे नाल ही एक होर घोड़ा खलोता होया बेग साहब कोले, वह देखने वह किहड़ा नदीम भाई, ये किहड़ा ए घोड़ा किहड़ा, ये इंग्लिश है, इहदा नाम की है जनाब, इहदे नाम दा नहीं पता, ये टिम्बो वांगू तो नहीं है, ये भला मानसी गुजारे वाले। लो जी औरत आ जा अंदर टूट आप, इधर मैनू ये बाहर ना निकल जाए,
ਮਾਸ਼ਾਅੱਲਾ ਜੀ ਬਹੁਤ ਹੀ ਖੂਬਸੂਰਤ ਹੈ ਕੋਈ ਬੱਖੀ ਨਾ ਪੈ ਜਾਵੇ ਚਾਚਾ ਇਹ ਬਲਾਵਾਂ ਤਾੜੀਆਂ ਹੋਈਆਂ ਨੇ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਘੋੜਾ ਜੀ ਬਹੁਤ ਹੀ ਖੂਬਸੂਰਤ ਘੋੜਾ ਮਾਸ਼ਾਅੱਲਾ ਜੀ ਲਓ ਜਨਾਬ ਇਹ ਜਿਹੜੇ ਘੋੜੇ ਨੇ ਫੋਰ ਸੇਲ ਨਹੀਂ ਨੇ ਇਹ ਬੇਗ ਸਾਹਿਬ ਨੇ ਜਿਹੜੇ ਇਹਨਾਂ ਨਾਲ ਰੱਖੇ ਹੋਏ ਨੇ ਸਾਨੂੰ ਵਾਸਤੇ ਇਹ ਸਾਂਭਣ ਵਾਸਤੇ ਰੱਖੇ ਹੋਏ ਨੇ ਇਹਨਾਂ ਦੇ ਬੱਚੇ ਬੁੱਚੇ ਸਾਨੀ ਵਾਸਤੇ ਲਾਉਣ ਮਿਲਾਈ ਵਾਸਤੇ ਹਾਂਜੀ ਅੱਛਾ ਭਾਅ ਜੀ ਇਹਦਾ ਕੋਈ ਕਵੇ ਸਾਡੇ ਕੋਲ ਘੋੜੀ ਹੈ ਅਤੇ ਉਹ ਕਵੇ ਮੈਂ ਲਵਾਉਣਾ ਚਾਹੁੰਦਾ ਇਹਦੇ ਕੋਲ ਕਿੰਨੇ ਪੈਸੇ ਲੱਗਣਗੇ 70,000 ਇਹਦਾ 70,000 ਰੁਪਈਆ ਲਓ ਜੀ ਇਹ ਘੋੜਾ ਜੇ ਅਗਰ ਕਿਸੇ ਨੇ ਘੋੜੀ ਲਵਾਉਣੀ ਹੈ ਨਵੇਂ ਬੱਚੇ ਬੁੱਚੇ ਲੈਣੇ ਜੇ ਤਾਂ 70,000 ਰੁਪਈਆ ਇਸ ਘੋੜੇ ਦੀ ਮਲਾਈ ਦੇ ਵੜਦਾ ਤਾਂ ਗੁਜ਼ਾਰਾ ਲੈ ਵੀ ਗੁਜ਼ਾਰਿਆ ਅਤੇ ਅਸੀਂ ਨਹੀਂ ਤੈਨੂੰ ਮਾਰਿਆ ਲਓ ਜੀ 70,000 ਰੁਪਈਆ ਜੇ ਇਹਦਾ ਤੁਸੀਂ ਬੱਚਾ ਲੈਣਾ ਜੇ ਤਾਂ ਜੇ ਘੋੜੀ ਤੁਹਾਡੇ ਕੋਲ ਚੰਗੀ ਨਸਲ ਦੀ ਹੈ ਅਤੇ ਤੁਸੀਂ ਕ੍ਰਾਸ ਕਰਾਉਣਾ ਚਾਹੁੰਦੇ ਜੇ ਅਤੇ 70,000 ਰੁਪਈਆ ਇਹਦੀ ਕ੍ਰਾਸਿੰਗ ਫੀਸ 'ਤੇ ਠੀਕ ਹੈ ਅਤੇ ਫਿਰ ਜਿਹੜਾ ਹੈਗਾ ਨਾ ਬੰਬ ਤੂਫਾਨ ਬੱਚਾ ਪੈਦਾ ਹੋਵੇਗਾ ਅਤੇ ਲਓ ਜੀ ਇਸ ਤੋਂ ਇਲਾਵਾ ਫਿਰ ਇੱਕ ਹੋਰ ਘੋੜਾ ਖਲੋਤਾ ਹੋਇਆ ਅਸੀਂ ਉਹਦੇ ਕੋਲ ਚੱਲਦੇ ਹਾਂ ਲਓ ਜੀ ਨਦੀਮ ਭਾਈ ਆ ਜੇ ਤਰ੍ਹਾਂ ਦੇਖਿਆ ਜੇ ਜੀ ਇੰਟਲਾਂਟਿਕ ਗੋਸ਼ੀ ਲਓ ਜੀ ਇਹਦਾ ਨਾਂ ਜੀ ਇੰਟਲਾਂਟਿਕ ਗੋਸ਼ੀ ਅਤੇ ਇਹਦਾ ਵੀ ਮਾਸ਼ਾਅੱਲਾ ਕੱਦ ਉਹਦੇ ਨਾਲੋਂ ਵੀ ਥੋੜ੍ਹਾ ਜਿਹਾ ਵੱਡਾ ਹੈ ਯਾਨੀ ਕਿ ਪਹਿਲਾਂ ਉਹ ਜਿਹੜਾ 6-7 ਗਿੱਠਾਂ ਵਾਲਾ ਉਹ ਕੰਮ ਖਤਮ ਹੋ ਗਿਆ ਇਹਦਾ ਤਾਂ 8-9 ਗਿੱਠਾਂ ਤੱਕ ਵੀ ਕੱਦ ਜਾ ਸਕਦਾ ਹੈ ਇਹ ਅੰਟਲਾਂਟਿਕ ਕੁਈਂ ਜਿਹੜੀ ਪਹਿਲੇ ਦਿਖਾਈ ਹੈ ਉਹਦਾ ਬਿਰਾ ਹੈ ਅੰਟਲਾਂਟਿਕ ਸਪੋਰਟ ਠੀਕ ਹੈ ਲਓ ਜੀ ਨਦੀਮ ਭਾਈ ਇਹਦੇ ਬਾਰੇ 'ਚ ਦੱਸਦੇ ਪਏ ਨੇ ਅਗਰ ਹੁਣ ਮੈਨੂੰ ਅੰਗਰੇਜ਼ੀ ਆਉਂਦੀ ਨਹੀਂ ਹੈ ਅਤੇ ਨਹੀਂ ਤਾਂ ਮੈਂ ਤੁਹਾਨੂੰ ਇਹ ਕਹਿਣਾ ਸੀ ਬਸ ਜੋ ਕੁਛ ਕਹਿੰਦੇ ਪਏ ਨੇ ਇਹੋ ਹੀ ਸਹੀ ਹੈ ਲਓ ਜੀ ਇਹ ਜਿਹੜਾ ਹੈਗਾ ਜੀ ਇਹ ਵੀ ਇਹਨਾਂ ਦੇ ਕੋਲ ਘੋੜਾ ਹੈ ਅਤੇ ਇਹਦੀ ਕ੍ਰਾਸਿੰਗ ਫੀਸ ਕਿੰਨੀ ਹੈ ਓਏ ਆਰਾਮ ਨਾਲ ਇਹ ਮਲਾਈ ਨਹੀਂ ਹੁੰਦੀ ਇਹ ਮਲਾਈ ਨਹੀਂ ਕਰਦਾ ਪਿਆ ਇਹ ਨਹੀਂ ਰੇਸ ਵਾਸਤੇ ਇਹ ਰੇਸ ਵਾਸਤੇ ਜੀ ਅੱਛਾ ਜੇ ਮਲਾਈ ਕਰਵਾਉਣਾ ਚਾਹੇ ਤਾਂ ਨਹੀਂ ਕਰਦਾ ਕਰਦਾ ਕਿਉਂ ਨਹੀਂ ਅਸੀਂ ਤਾਂ ਨਾਰੇ ਮਲਾਈ ਤੁਸ ਕਰਨੀ ਹੈ ਵੈਸੇ ਉਹ 2 ਸਾਲ ਨਹੀਂ ਹੈ ਫਿਲਹਾਲ ਅੱਛਾ ਇਹ ਰੇਸ ਵਾਸਤੇ ਜੀ ਕੋਈ ਰੇਸਾ ਰੂਸਾ ਇਹਨੇ ਜੁੱਤੀਆਂ ਛੁੱਤੀਆਂ ਨੇ ਜੀ ਰੇਸ ਜਿੱਤੀ ਹੋਈ ਰੇਸ ਜੁੱਤੀ ਹੋਈ ਜੀ ਲਓ ਜੀ ਰੇਸ ਜੁੱਤੀ ਹੋਈ ਜੇ ਅਤੇ ਰੇਸਾਂ ਦੇ ਵਿੱਚ ਮਾਸ਼ਾਅੱਲਾ ਇਹ ਭੱਜਦਾ ਰਿਹਾ ਅਤੇ ਜਨਾਬ ਇਹ ਘੋੜਾ ਵੀ ਤੁਹਾਨੂੰ ਮਾਸ਼ਾਅੱਲਾ ਬਹੁਤ ਪਸੰਦ ਆਇਆ ਹੋਵੇਗਾ ਅਤੇ ਨਦੀਪ ਭਾਈ ਇਸ ਘੋੜੇ ਦੇ ਬਾਰੇ 'ਚ ਹੁਣ ਤੁਸੀਂ ਦੱਸੋ ਇਹਦਾ ਪੂਰਾ ਨਾਂ ਕੀ ਹੈ ਇਹ ਅੰਟਲਾਂਟਿਕ ਗੋਸ਼ੀ ਅੰਟਲਾਂਟਿਕ ਸਪੋਰਟ ਦਾ ਪੁੱਤਰ ਹੈ ਉਹਦਾ ਪੁੱਤਰ ਹੈ ਠੀਕ ਹੈ ਲਓ ਜੀ ਉਹਦਾ ਹੀ ਪੁੱਤਰ ਜੇ ਅਤੇ ਜਨਾਬ ਇਹਦਾ ਇਹਦੀ ਉਮਰ ਕਿੰਨੀ ਕੁ ਹੈਗੀ ਹੈ ਇਹਦੀ ਉਮਰ 6 ਸਾਲ ਹੈ ਇਹਦੀ 6 ਸਾਲ ਉਮਰ ਹੈ ਅਤੇ ਇਹ ਅਗਰ ਇਹਦੀ ਕਿੰਨੀ ਕੁ ਕੀਮਤ ਹੋ ਸਕਦੀ ਅੰਦਾਜ਼ੇ ਦੇ ਤੌਰ 'ਤੇ 10 ਲੱਖ ਤੋਂ 15 ਲੱਖ ਤੋਂ ਉੱਤੇ ਹੀ ਹੋਣਾ 6-8 ਲੱਖ ਤਾਂ ਹੀ ਹੋਣਾ 8 ਲੱਖ ਹਾਂ ਤਾਂ ਫਿਰ 10 ਤਾਂ ਸੀ ਨਾ ਪਤਾ ਤਾਂ ਲੱਗੇ ਤੂੰ ਚੁੱਪ ਕਰ ਗਿਆ ਮੈਂ ਕਿ ਪਤਾ ਨਹੀਂ ਕਿੱਡਾ ਕੁ ਮਹਿੰਗਾ ਅੱਛਾ ਅੱਛਾ ਭਾਅ ਜੀ ਇਹਨਾਂ ਦੀ ਖੁਰਾਕ ਜਿਹੜੀ ਹੈਗੀ ਉਹ ਹੈ ਜਵੀ ਜੀ ਜੀ ਨਹੀਂ ਜੀ ਨਹੀਂ ਸਾਨੂੰ ਦਾਣਾ ਪੈਂਦਾ ਹੈ ਬਸ ਸਿਰਫ ਦਾਣਾ ਹੀ 2 ਟਾਈਮ ਪੈਂਦਾ ਪੁੱਠੇ ਪੁੱਠੇ ਨਹੀਂ ਪਾਉਂਦਾ ਸਿਰਫ ਦਾਣਾ ਹੀ ਪੈਂਦਾ ਜੀ ਯਾਨੀ ਸਾਨ ਦਾਣਾ ਹੀ ਖਾਵੇ ਜੀ ਅਤੇ ਜਿਹੜੀਆਂ ਦੂਜੀਆਂ ਨੇ ਉਹ ਪੁੱਠੇ ਖਾਣਗੀਆਂ ਜੀ ਲਓ ਜੀ ਸਾਨਾਂ ਨੂੰ ਦਾਣੇ ਸਾਨਾਂ ਨੂੰ ਦਾਣੇ ਅਤੇ ਘੋੜੀਆਂ ਨੂੰ ਪੱਠੇ ਜਨਾਬ ਵਿੱਚ ਜਵੀ ਉਹਨਾਂ ਨੂੰ ਵੀ ਦਾਣਾ ਠੀਕ ਹੈ ਅਤੇ ਵੀਡੀਓ ਅੱਛੀ ਲੱਗੀ ਹੋਵੇ ਜੀ ਤੁਸੀਂ ਮੈਨੂੰ ਦੱਸਣਾ ਕਿ ਇਹ ਇੰਟਲਾਂਟਿਕ ਗੋਸ਼ੀ ਤੁਹਾਨੂੰ ਕਿਹੋ ਲੱਗਿਆ ਅਤੇ ਉਹ ਜਿਹੜਾ ਹੈਗਾ ਉਹ ਕੀ ਨਾਂ ਸੀ ਟਿੰਬੋ ਤੁਹਾਨੂੰ ਕੈਸਾ ਲੱਗਿਆ ਅਤੇ ਆਹ ਮਿਰਜ਼ਾ ਸਾਹਿਬ ਬੇਗ ਸਾਹਿਬ ਕੋਲ ਇਹ ਜਿਹੜਾ ਹੈਗਾ ਆਹ ਤੀਸਰਾ ਇਹਦਾ ਨਾਂ ਕੀ ਸੀ ਇਹ ਇੰਗਲਿਸ਼ ਹੀ ਹੈ ਫਿਲਹਾਲ ਇਹ ਵੀ ਇੰਗਲਿਸ਼ ਹੈ ਜੀ ਇਹਦੇ ਬਾਰੇ 'ਚ ਦੱਸਿਆ ਜੇ ਯਾਨੀ ਕਿ 1 ਨੰਬਰ 2 ਨੰਬਰ ਅਤੇ 3 ਨੰਬਰ ਲਓ ਜੀ ਇਹਦੇ ਬਾਰੇ ਤੁਸੀਂ ਮੈਨੂੰ ਦੱਸਣਾ ਜੇ ਕਿ ਤੁਹਾਨੂੰ ਇਹ ਵੀਡੀਓ ਕੈਸੀ ਅੱਛੀ ਲੱਗੀ ਹੈ ਜਨਾਬ ਮਾਸ਼ਾਅੱਲਾ
ਸ਼ਤਰੂਟ ਵੀ ਬੇਗ ਸਾਹਿਬ ਦੇ ਮਿੱਠੇ ਨੇ ਜੀ ਇੱਥੇ ਲੱਗੇ ਲਓ ਜਨਾਬ ਪਿੰਡ ਦੀਆਂ ਕਿਆ ਬਾਤਾਂ ਨੇ ਜਨਾਬ ਜੀ ਬਸ ਮੈਂ ਤਾਂ ਜਿੱਥੇ ਜਾਣਾ ਮੈਂ ਨਾ ਵੀ ਕੁਛ ਹੈ ਲਵੇ ਤਾਂ ਸ਼ਤੂਤ ਸ਼ਤੂਤ ਬੰਦਾ ਖਾ ਲਵੇ ਗਲੇ ਦੀ ਖਰਾਸ਼ ਵਾਸਤੇ ਬਹੁਤ ਅੱਛਾ ਹੈ ਖਾਂਸੀ ਖੂੰਸੀ ਹੋਵੇ ਅਤੇ ਸ਼ਰਬਤ ਸ਼ਤੂਤ ਲੋਕ ਪੀਂਦੇ ਨੇ ਤੁਹਾਨੂੰ ਸ਼ਤੂਤ ਸ਼ਰਬਤ ਨਾ ਲੱਭੇ ਤਾਂ ਤੁਸੀਂ ਸ਼ਤੂਤਾਂ ਨੂੰ ਪੈ ਲਿਆ ਕਰੋ ਅਤੇ ਸ਼ਤੂਤ ਕਾਲੇ ਕਾਲੇ ਖਾਇਆ ਕਰੋ ਅਤੇ ਗਲਾ ਸਾਫ਼ ਕਰਿਆ ਕਰੋ ਲਓ ਜਨਾਬ ਇਜਾਜ਼ਤ ਚਾਹਣਾ ਜੀ ਇਹ ਤਾਂ ਹੋ ਗਿਆ ਪਿਆਰ ਮੁਹੱਬਤ ਵਾਲੀਆਂ ਗੱਲਾਂ ਹੱਥੇ ਮਖੌਲ ਵਾਲੀਆਂ ਗੱਲਾਂ ਤੁਹਾਨੂੰ ਤਿੰਨ ਸਾਨ ਵਿਖਾਏ ਨੇ ਤਿੰਨ ਸਾਨਾਂ ਦਾ ਤੁਸੀਂ ਦੱਸਿਆ ਜੀ ਕੀ ਅਤੇ ਤਿੰਨ ਸਾਨ ਨੇ ਬੰਬ ਤੂਫਾਨ ਐਟਮ ਬੰਬ ਜੀ ਬੇਗ ਸਾਹਿਬ ਕੋਲ ਖੜ੍ਹੇ ਹੋਏ ਨੇ ਕ੍ਰਾਸ ਕਰੂਸ ਕਰਾਉਣਾ ਹੋਵੇ ਸੋਹਣੀਆਂ ਘੋੜੀਆਂ ਹੋਣ ਅਤੇ ਕ੍ਰਾਸ ਕਰਾਉਣੀਆਂ ਹੋਣ ਤਾਂ 70,000 ਰੁਪਈਆ ਉਹਦੀ ਫੀਸ ਜੇ ਅਤੇ ਉਹ ਇੱਕ ਤੁਹਾਨੂੰ ਹੋਰ ਵਿਖਾਇਆ ਸੀ 35,000 ਵਾਲਾ ਵੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਯਾਰ ਮੈਨੂੰ ਘੋੜੀ ਸਮਝ ਲਿਆ ਜੀ ਲਓ ਜੀ ਇਜਾਜ਼ਤ ਚਾਹਣਾ ਜਨਾਬ ਬਾਬੇ ਨਵਾਜ਼ ਨੂੰ ਇਜਾਜ਼ਤ ਦਿਓ ਜੀ ਫਿਰ ਇਨਸ਼ਾਅੱਲਾ ਨਵੀਂ ਵੀਡੀਓ ਵਾਸਤੇ ਤੁਹਾਡੇ ਨਾਲ ਇਨਸ਼ਾਅੱਲਾ ਆਵਾਂਗਾ ਅਤੇ ਨਵੀਂ ਵੀਡੀਓ ਤੁਹਾਨੂੰ ਵਿਖਾਵਾਂਗਾ ਟੀਮਬੋ ਦੇ ਹੁਣ ਤੁਹਾਨੂੰ ਬੱਚਾ ਵਿਖਾਉਣਾ ਅਗਲੀ ਵੀਡੀਓ ਦੇ ਵਿੱਚ ਤਾਂ ਚਲੋ ਜੀ ਇਜਾਜ਼ਤ ਚਾਹੁੰਦੇ ਹਾਂ ਜੀ ਅੱਲਾ ਹਾਫਿਜ਼ ਜਨਾਬ ਅੱਲਾ ਹਾਫਿਜ਼ ਜੀ